ਜਸ ਪੰਜਾਬੀ ਦੇਖਦੇ ਹੋ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਹਾਡਾ ਸਵਾਗਤ ਪ੍ਰੋਗਰਾਮ ਲਾਅ ਗਾਈਡ ਲਾਈਵ ਵਿਦ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ ਜਸਪ੍ਰੀਤ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ ਸਵਾਗਤ ਇੱਕ ਵਾਰੀ ਫੇਰ ਸਤਿ ਸ਼੍ਰੀ ਅਕਾਲ ਗੁੱਡ ਟੂ ਹੈਵ ਯੂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ जी वेरी गुड टू हैव यू जसप्रीत जी मैनू लगता है दैट ऑफकोर्स जिथे तुहाडी लीगल एक्सपर्टीज ते तुहाडी प्रैक्टिस की गल आती ऑफकोर्स इमीग्रेशन दे विच तुसी बहुत वड्डे लैवल ते एक्सपर्ट हैगे तुसी माहिर हो इस फील्ड विद विच बट इन्नी ज़्यादा इस वेले लीगल चीज़ां नू लैके इस इलेक्शन नू लैके मैं तुहाडे तो सवाल रखना चाहनी हाँ बट आई थिंक लैट्स स्टार्ट विद द इमीग्रेशन अपडेट्स बिकॉज ऑफकोर्स इस चीज़ नू लैके बहुत ਜਿਆਦਾ ਚੀਜ਼ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ ਸੋ ਇਮੀਗ੍ਰੇਸ਼ਨ ਨੂੰ ਲੈ ਕੇ ਕੀ ਕੁਝ ਅਪਡੇਟਸ ਹਨ ਸਾਡੇ ਲਈ ਇਮੀਗ੍ਰੇਸ਼ਨ ਨੂੰ ਲੈ ਕੇ ਅਸ਼ਮਿਤਾ ਜੀ ਇੱਕ ਤਾਂ ਅਪਡੇਟ ਇਹ ਆ ਕਿ ਜਿਹੜੀ ਨਿਊਯਾਰਕ ਦੀ ਇਮੀਗ੍ਰੇਸ਼ਨ ਕੋਰਟ ਆ ਉਹ ਅਜੇ ਨਹੀਂ ਖੁੱਲੀ ਕਾਫੀ ਲੋਕ ਨਾ ਫੋਨ ਕਰਕੇ ਪਤਾ ਕਰ ਰਹੇ ਆ ਕਿ ਉਹ ਕਦੋਂ ਖੁੱਲੇਗੀ ਉਹ ਹੁਣ 18 ਨਵੰਬਰ ਤੱਕ ਅਜੇ ਉਹਦੀ ਜਿਹੜੀ ਓਪਨਿੰਗ ਆ ਪੋਸਟਪੋਨ ਹੋ ਗਈ ਆ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਵੀ ਕਦੋਂ ਖੁੱਲਣੀ ਆ ਤੇ ਮੇਰਾ ਖਿਆਲ ਆ ਵੀ ਸ਼ਾਇਦ ਆ ਮਹੀਨੇ ਕੋਈ ਵੱਡੀ ਗੱਲ ਨਹੀਂ ਵੀ ਨਾ ਹੀ ਖੁੱਲੇ ਪਰ ਜੇ 18 ਤਰੀਕ ਤੱਕ ਆ 18 ਨਵੰਬਰ ਤੱਕ ਉਸ ਤੋਂ ਬਾਅਦ ਵੀ ਦੱਸਾਂਗੇ ਜਿਵੇਂ ਜਿਵੇਂ ਓਪਨਿੰਗ ਹੋਈ ਜੀ ਬਾਕੀ ਜਿਹੜੀਆਂ ਇਮੀਗ੍ਰੇਸ਼ਨ ਕੋਰਟਸ ਹੈਗੀਆਂ ਉਹ ਮਤਲਬ ਓਪਨ ਨੇ ਚਾਹੇ ਕੈਲੀਫੋਰਨੀਆ ਦੀ ਕੋਰਟਾਂ ਨੇ ਜਾਂ ਸਿਆਟਲ ਵਾਸ਼ਿੰਗਟਨ ਹੋ ਗਿਆ ਜਾਂ ਐਰੀਜ਼ੋਨਾ ਹੋ ਗਿਆ ਜਾਂ ਨਿਊ ਜਰਸੀ ਕਲੀਵਲੈਂਡ ਜਿੱਥੇ ਵੀ ਉਹ ਸਾਰੀਆਂ ਦੇ ਵਿੱਚ ਜਿਹੜੀਆਂ ਮਾਸਟਰ ਹੀਅਰਿੰਗ ਡੇਟਸ ਆ ਉਹ ਅਗਲੇ ਸਾਲ ਤੇ ਪੋਸਟਪੋਨ ਹੋ ਰਹੀਆਂ ਤੇ ਜਿਹੜੀਆਂ ਫਾਈਨਲ ਡੇਟਾਂ ਨੇ ਇੰਡੀਵਿਜੂਅਲ ਉਹ ਕਰ ਰਹੇ ਆ ਜਿਹੜੇ ਜੱਜਸ ਆ ਸੋ ਇਸ ਕਰਕੇ ਕੋਈ ਕੋਵਿਡ ਕਰਕੇ ਉਹ ਮਾਸਟਰ ਡੇਟਾ ਹਾਸਲ ਨਹੀਂ ਕਰ ਰਹੇ ਜੀ ਤੇ ਇੱਕ ਤਾਂ ਇਹ ਅਪਡੇਟ ਆ ਦੂਸਰੀ ਇਹ ਹੈਗੀ ਆ ਕਿ ਜਿਹੜੀ ਇਹਨਾਂ ਨੇ H1 ਦੀਆਂ ਰੈਸਟ੍ਰਿਕਸ਼ਨਸ ਵਗੈਰਾ ਕੀਤੀਆਂ ਸੀ ਜਿਵੇਂ ਸਪੈਸ਼ਲਟੀ ਆਕੂਪੇਸ਼ਨ ਕੀਤੀ ਤੇ ਜਿਹੜੀ ਉਹਦੀ ਵੇਜ ਹੈਗੀ ਆ ਉਹ ਚ ਕਾਫੀ ਜ਼ਿਆਦਾ ਕਰਤਾ ਸੀ ਵੀ ਜਿਹੜਾ ਬੰਦਾ ਇੱਥੇ ਇੰਪਲੋਈ ਆ ਉਹਦੀ ਜਿੰਨੀ ਵੇਜ ਹੋਏਗੀ ਉਹਦੇ ਨਾਲ ਆਲਮੋਸਟ ਡਬਲ ਹੋਏਗੀ ਜਿਹੜਾ H1 ਤੇ ਆਏਗਾ ਉਹ ਤੇ 3 ਲਾਸੂਟ ਫਾਈਲ ਹੋਏ ਸੀ ਅੱਡ-ਅੱਡ ਜਗ੍ਹਾ ਤੇ ਤੇ ਉਹਨਾਂ ਦਾ ਅਜੇ ਆਊਟਕਮ ਦੇਖ ਰਹੇ ਆ ਕੀ ਆ ਪਰ ਹੁਣ ਜਿਹੜੀ ਵੱਡੀ ਚੇਂਜ ਆ ਉਹ ਤਾਂ ਇਹੀ ਆ ਕਿ ਜਿਹੜੀ ਸਭ ਤੋਂ ਵੱਡੀ ਚੇਂਜ ਆ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਪ੍ਰੈਜ਼ੀਡੈਂਟ ਜਿਹੜੇ ਹੈਗੇ ਆ ਉਹ ਟਰੰਪ ਇਲੈਕਸ਼ਨ ਹਾਰ ਗਏ ਆ ਤੇ ਬਾਈਡਨ ਜਿਹੜੇ ਹੈਗੇ ਆ ਉਹ ਪ੍ਰੈਜ਼ੀਡੈਂਟ ਇਲੈਕਟ ਬਣ ਚੁੱਕੇ ਆ ਤੇ ਉਹਦੇ ਨਾਲ ਜਦੋਂ ਹੁਣ ਐਡਮਿਨਿਸਟ੍ਰੇਸ਼ਨ ਚੇਂਜ ਹੋਣੀ ਆ ਹੁਣ 20 ਜਨਵਰੀ ਨੂੰ ਤਕਰੀਬਨ ਜਿਹੜਾ ਦਿਨ ਆ ਉਹ ਦਿਨ ਅਮਰੀਕਾ ਦੇ ਵਿੱਚ ਜਿਹੜਾ ਨਵਾਂ ਪ੍ਰੈਜ਼ੀਡੈਂਟ ਆ ਉਹਨੇ ਸਹੁੰ ਚੱਕਣੀ ਆ ਤੇ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਐਗਜ਼ੈਕਟਿਵ ਆਰਡਰ ਕਰ ਕਰਕੇ ਇਮੀਗ੍ਰੇਸ਼ਨ ਦੇ ਵਿੱਚ ਚੇਂਜਸ ਕੀਤੀਆਂ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਬੈਨ ਲਾਏ ਅੱਡ ਕੈਟਾਗਰੀਜ਼ ਤੇ ਉਹ ਮੈਨੂੰ ਲੱਗਦਾ ਕਿ ਜਦੋਂ ਪ੍ਰੈਜ਼ੀਡੈਂਟ ਬਾਈਡਨ ਬਣ ਜਾਣਗੇ ਮਤਲਬ ਸਹੁੰ ਚੱਕ ਲੈਣਗੇ ਉਸ ਤੋਂ ਬਾਅਦ ਐਗਜ਼ੈਕਟਿਵ ਆਰਡਰ ਕਰਨਗੇ ਤੇ ਉਹ ਕਰਕੇ ਤੇ ਫਿਰ ਉਹ ਇਹਨਾਂ ਨੂੰ ਚੇਂਜਸ ਨੂੰ ਰਿਵਰਸ ਕਰਨਗੇ ਉਹਦੇ ਵਿੱਚ ਜਿਹੜੀਆਂ ਇਮੀਗ੍ਰੈਂਟ ਵੀਜ਼ੇ ਦੀਆਂ ਕੈਟਾਗਰੀਜ਼ ਨੇ ਜਿਵੇਂ ਜਿਹੜੀ ਹੁੰਦੀ ਬ੍ਰਦਰ ਸਿਸਟਰ ਦੀ ਕੈਟਾਗਰੀ ਆ F4 ਕੈਟਾਗਰੀ ਆ ਉਹ ਆ ਜਿਹੜੇ ਸਿਟੀਜ਼ਨ ਦੇ ਮਾਪੇ ਉਹਨਾਂ ਦੀ ਹੈਗੀ ਆ ਕੈਟਾਗਰੀ ਇੱਕ ਜਿਹੜੇ ਮੈਰਿਡ ਬੱਚੇ ਤੇ ਅਨਮੈਰਿਡ ਬੱਚੇ ਓਵਰ 21 ਉਹਨਾਂ ਦੀ ਆ ਉਹਦੇ ਨਾਲ ਨਾਲ ਜਿਵੇਂ H1 ਦਾ ਹੋ ਗਿਆ H2 ਜਿਹੜਾ ਹੈਗਾ L ਵੀਜ਼ਾ ਹੋ ਗਿਆ F1 ਹੋ ਗਿਆ ਸਟੂਡੈਂਟ ਜੇ ਇਹਨਾਂ ਸਾਰਿਆਂ ਦੇ ਜਿਹੜੀਆਂ ਰੈਸਟ੍ਰਿਕਸ਼ਨਸ ਨੇ ਇਹਨਾਂ ਨੂੰ ਮੇਰਾ ਖਿਆਲ ਆ ਦੂਰ ਕਰਨਗੇ ਬਾਕੀ ਜਿਹੜੀਆਂ ਇਹਨਾਂ ਨੇ ਹੋਰ ਮਤਲਬ ਕਾਫੀ ਜ਼ਿਆਦਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਕੀਤੀਆਂ ਨੇ ਐਗਜ਼ੈਕਟਿਵ ਆਰਡਰਾਂ ਤੋਂ ਬਿਨਾਂ ਉਹ ਜਿਹੜਾ ਨਵਾਂ ਜਦੋਂ ਵੀ ਮਤਲਬ ਸੈਕਟਰੀ ਆਏਗਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦਾ ਜਾਂ ਨਵਾਂ ਅਟਾਰਨੀ ਜਨਰਲ ਆਏਗਾ ਉਹ ਆਪਣੇ ਲੈਵਲ ਤੇ ਚੇਂਜਸ ਕਰ ਸਕਦੇ ਆ ਜਿਵੇਂ ਇਹਨਾਂ ਨੇ ਹੁਣ ਸੈਲਮ ਦਾ ਕੀਤਾ ਹੋਇਆ ਵੀ ਇੱਕ ਸਾਲ ਬਾਅਦ ਵਰਕ ਪਰਮਿਟ ਮਿਲੇਗਾ ਜਾਂ ਇੱਦਾਂ ਵੀ ਆ ਸੋ ਇਹ ਚੇਂਜਸ ਵੱਡੇ ਲੈਵਲ ਤੇ ਦੇਖਣ ਨੂੰ ਮਿਲਣਗੀਆਂ ਪਰ ਇਹਦੇ ਵਾਸਤੇ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ ਵੇਟ ਕਰਨੀ ਪਏਗੀ ਜਨਵਰੀ 20 ਤੱਕ ਜੀ ਤੇ ਉਸ ਤੋਂ ਬਾਅਦ ਇਮੀਗ੍ਰੇਸ਼ਨ ਦੇ ਵਿੱਚ ਕੀ ਮਤਲਬ ਚੇਂਜਸ ਆਉਂਦੀਆਂ ਨੇ ਕਿ ਬਾਈਡਨ ਐਡਮਿਨਿਸਟ੍ਰੇਸ਼ਨ ਕੀ ਇਹਦੇ ਚ ਰਿਫਾਰਮ ਲਿਆਏਗੀ ਜਾਂ ਕੀ ਜੋ ਮਤਲਬ ਟਰੰਪ ਨੇ ਕੀਤਾ ਉਹਨੂੰ ਅਨਡੂ ਕਰਨਗੇ ਉਹਦਾ ਫਿਰ ਉਦੋਂ ਪਤਾ ਲੱਗੇਗਾ ਉਸ ਹਿਸਾਬ ਨਾਲ ਆਪਾਂ ਜਾਣਕਾਰੀ ਦਿਆਂਗੇ ਜੀ ਜੀ ਜਸਪ੍ਰੀਤ ਜੀ ਤੁਸੀਂ ਕਿਹਾ ਕਿ ਯੂ نو ਸਾਰੇ ਮਤਲਬ ਇਸ ਚੀਜ਼ ਦੇ ਨਾਲ ਵਾਕਿਫ ਹਨ ਦੈਟ ਜੋ ਬਾਈਡਨ ਇਸ ਇਲੈਕਸ਼ਨ ਨੂੰ ਜਿੱਤ ਚੁੱਕੇ ਆ ਬਟ ਮੈਨੂੰ ਨਹੀਂ ਲੱਗਦਾ ਕਿ ਪ੍ਰੈਜ਼ੀਡੈਂਟ ਟਰੰਪ ਇਸ ਚੀਜ਼ ਨਾਲ ਇੰਨੀ ਸਹਿਮਤੀ ਰੱਖਦੇ ਆ ਐਂਡ ਉਹਨਾਂ ਦੀ ਟੀਮ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਅਤੇ ਤੁਸੀਂ ਕਹਿ ਸਕਦੇ ਹੋ ਕਿ ਰਿਪਬਲਿਕਨ ਪਾਰਟੀ ਦੇ ਕੁਛ ਲੀਡਰਸ ਖਾਸ ਕਰਕੇ ਸੈਨੇਟ ਦੇ ਵਿੱਚ ਇੱਕ ਬਹੁਤ ਵੱਡੀ ਲੀਗਲ ਕੈਂਪੇਨ ਖੜੀ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੱਖ ਵੱਖ ਸਟੇਟਸ ਦੇ ਵਿੱਚ ਚੈਲੇਂਜਸ ਪਾ ਰਹੇ ਆ ਉੱਥੇ ਵੋਟਿੰਗ ਨੂੰ ਲੈ ਕੇ ਅਤੇ ਜੋ ਇਲੈਕਟੋਰਲ ਕਾਲਜ ਵੋਟਸ ਅਸਾਈਨ ਕੀਤੀਆਂ
ਕੀਤੀਆਂ ਗਈਆਂ ਜੋ ਬਾਈਡਨ ਨੂੰ ਜਿਨ੍ਹਾਂ ਦੇ ਕਰਕੇ ਉਹ ਜਿੱਤੇ। ਸੋ ਇਨ ਚੀਜ਼ਾਂ ਨੂੰ ਲੈ ਕੇ ਤੁਹਾਡਾ ਕੀ ਖਿਆਲ ਹੈ? ਸਭ ਤੋਂ ਪਹਿਲੇ ਤਾਂ ਤੁਹਾਨੂੰ ਲੱਗਦਾ ਕਿ ਕੋਈ ਇੱਥੇ ਲੀਗਲ ਕੇਸ ਬਣ ਸਕਦਾ ਹੈ ਜਿਹਦੇ ਨਾਲ ਇਹ ਜੋ ਪ੍ਰੈਜ਼ੀਡੈਂਟ ਇਲੈਕਟ ਹਨ ਜੋ ਬਾਈਡਨ, ਇਹਨਾਂ ਦੀ ਇਹ ਜਿੱਤ ਰਿਵਰਸ ਹੋ ਸਕਦੀ ਹੈ? ਦੇਖੋ, ਲੀਗਲ ਕੇਸ ਜਿਹੜਾ ਹੈਗਾ ਉਹ ਇੱਦਾਂ ਨਹੀਂ ਬਣ ਸਕਦਾ ਕਿ ਸਾਰੀ ਵੋਟ ਜਿਹੜੀ ਬਾਈ ਮੇਲ ਆਈ ਆ ਉਹ ਗਲਤ ਆ, ਜਾਂ ਸਾਨੂੰ ਲੱਗਦਾ ਵੀ ਉਹਦੇ ਵਿੱਚ ਮਤਲਬ ਵੀ ਜਿਹੜੇ ਬੰਦਿਆਂ ਨੇ ਵੋਟ ਪਾਈ ਆ ਉਹਨਾਂ ਨੇ ਨਹੀਂ ਪਾਈ, ਜਾਂ ਪਤਾ ਨਹੀਂ ਕਿਹਨੇ ਪਾਈ ਆ ਮੇਲ 'ਚ, ਜਾਂ ਉਹਦੀ ਆਈਡੈਂਟੀ ਨਹੀਂ ਹੈਗੀ, ਇਸ ਤਰ੍ਹਾਂ ਨਹੀਂ ਬਣਦਾ। ਜਾਂ ਤਾਂ ਇਹਨਾਂ ਕੋਲ ਸਪੈਸੀਫਿਕ ਬੈਲਟਸ ਹੋਣ। ਹੁਣ ਇੱਕ ਆ, ਇਹਨਾਂ ਨੇ ਇੱਕ ਸਾਈਡ ਕੀਤਾ ਸੀ, ਕਿਸੇ ਪੋਸਟ ਆਫਿਸ ਵਾਲੇ ਬੰਦੇ ਨੇ ਕਿਹਾ ਕਿ ਜੀ ਵੋਟਾਂ ਗਲਤ ਪਈਆਂ ਨੇ, ਫਰੋਡ ਹੋਇਆ। ਹੁਣ ਅੱਜ ਉਹ ਮੁੱਕਰ ਗਿਆ ਜਦੋਂ ਉਹਨੂੰ ਅੰਡਰ ਓਥ ਕਹਿਣਾ ਪੈਣਾ, ਤੇ ਉਹ ਕਹਿੰਦਾ ਵੀ ਮੇਰੇ ਤੋਂ ਗਲਤੀ ਹੋਈ ਆ, ਵੀ ਮੈਂ ਬਿਲਕੁਲ ਨਹੀਂ ਇਹ ਗੱਲ ਕਹੀ। ਕਿਉਂਕਿ ਜਿਹੜੀਆਂ ਸਟੇਟਸ ਨੇ ਉਹਨਾਂ ਨੇ, ਜਿਨ੍ਹਾਂ ਨੇ ਕਾਊਂਟ ਕੀਤਾ, ਉਹਨਾਂ ਨੇ ਬਹੁਤ ਜ਼ਿਆਦਾ ਆਪਣੇ ਜਿਹੜੇ ਸੇਫ ਗਾਰਡਸ ਰੱਖੇ ਆ, ਉਹਨਾਂ ਨੇ ਬਕਾਇਦਾ ਪ੍ਰੋਸੀਜਰ ਬਣਾਏ। ਕਿਉਂਕਿ ਕਾਊਂਟਿੰਗ ਦੇ ਵਿੱਚ ਤਕਰੀਬਨ ਹਰੇਕ ਜਗ੍ਹਾ ਹੀ ਅਬਜ਼ਰਵਰਸ ਹੁੰਦੇ ਆ, ਇੱਕ ਡੈਮੋਕ੍ਰੈਟਿਕ ਪਾਰਟੀ ਦਾ ਹੁੰਦਾ, ਇੱਕ ਰਿਪਬਲਿਕਨ ਪਾਰਟੀ ਦਾ ਹੁੰਦਾ, ਤੇ ਉਹਨਾਂ ਨੂੰ ਜਿਹੜੇ ਮਤਲਬ ਸਟੇਟਾਂ ਨੂੰ ਇਹ ਵੀ ਪਤਾ ਹੁੰਦਾ ਵੀ ਇਹ ਜਿਹੜੇ ਰਿਜ਼ਲਟ 'ਚ ਚੈਲੰਜ ਹੋਣੇ ਆ, ਮੀਡੀਆ ਸਾਰਾ ਉਹ 'ਚ ਇੱਦਾਂ ਦੀ ਜਿਹੜੀ ਜਿਸ ਲੈਵਲ ਦਾ ਫਰੋਡ ਉਹ ਕਹਿ ਰਹੇ ਆ, ਉਸ ਲੈਵਲ ਦਾ ਨਹੀਂ ਹੋ ਸਕਦਾ, ਨਾ ਹੀ ਹੈਗਾ। ਸੋ ਇਸ ਕਰਕੇ ਇਹਨਾਂ ਵਿੱਚੋਂ ਦੋ ਤਾਂ ਰਿਪਬਲਿਕਨ ਸਟੇਟਾਂ ਹੀ ਆ, ਜੋਰਜੀਆ ਤੇ ਜਿਹੜੀ ਹੈਗੀ ਐਰੀਜ਼ੋਨਾ, ਤੇ ਜਿਹੜੀ ਮਿਸ਼ੀਗਨ ਹੈਗੀ ਆ ਉੱਥੇ ਡੈਮੋਕ੍ਰੈਟਿਕ ਮਤਲਬ ਗਵਰਨਰ ਆ, ਪੈਨਸਲਵੇਨੀਆ 'ਚ ਵੀ ਡੈਮੋਕ੍ਰੈਟਿਕ ਗਵਰਨਰ ਆ, ਤੇ ਇਹ ਜ਼ਿਆਦਾ ਇਹ ਪੈਨਸਲਵੇਨੀਆ ਦਾ ਕਹਿ ਰਹੇ ਆ। ਤੇ ਜਿਹੜੀ ਪੈਨਸਲਵੇਨੀਆ ਸਟੇਟ ਆ ਉਹਦੇ ਵਿੱਚ ਦੇਖੋ ਜਿਹੜੀਆਂ ਮੇਲ ਇਨ ਬੈਲਟਸ ਆਈਆਂ, ਕਿਉਂਕਿ ਐਤਕੀ ਕਰੋਨਾ ਵਾਇਰਸ ਕਰਕੇ ਹਰੇਕ ਸਟੇਟ 'ਚ ਜ਼ਿਆਦਾ ਆਈਆਂ, ਇਕੱਲੀਆਂ ਮਤਲਬ ਪੈਨਸਲਵੇਨੀਆ 'ਚ ਨਹੀਂ ਜ਼ਿਆਦਾ ਆਈਆਂ, ਕੈਲੀਫੋਰਨੀਆ ਤਕਰੀਬਨ ਸਾਰਾ ਹੀ ਮੇਲ ਇਨ ਸੀਗਾ ਐਤਕੀ। ਤੇ ਇਹ ਹਰੇਕ ਸਟੇਟ ਦੇ ਵਿੱਚ ਜਿਹੜੀ ਮੇਲ ਇਨ ਬੈਲਟ ਆ ਉਹ ਜ਼ਿਆਦਾ, ਅਜੇ ਤੱਕ ਵੀ ਮੇਲ ਇਨ ਬੈਲਟ ਐਰੀਜ਼ੋਨਾ 'ਚ ਗਿਣੀ ਜਾ ਰਹੀ ਆ। ਤੇ ਇਹ ਉਹ ਜੇ ਜ਼ਿਆਦਾ ਆਈ ਆ ਤਾਂ ਮਤਲਬ ਇਹ ਥੋੜੀ ਆ ਵੀ ਉਹ ਸਾਰੀਆਂ ਵੋਟਾਂ ਗਲਤ ਆ, ਵੀ ਜਿਹੜੀਆਂ ਵੋਟਾਂ ਇਹਨਾਂ ਨੂੰ ਪਈਆਂ ਉਹ ਲੀਗਲ ਆ ਤੇ ਜਿਹੜੀਆਂ ਨਹੀਂ ਪਈਆਂ ਉਹ ਇਲੀਗਲ ਆ, ਤਾਂ ਨਹੀਂ ਆ। No, it's so funny to see it, because literally Senator Mitch McConnell ne ehi cheez kahi apni pehli speech de vich election to baad unhone kiya ki main congratulate karda hai jo sade Republicans jinhane jit prapt kiti hai is election de vich, but ose election ose speech de vich literally same sentence vich unhone eh kiya ki President Trump da bilkul haq banda hai is cheez nu contest karan da, ohi ballot te jithe kisi ek bande ne Democratic president chunya hai and Republican down ballot candidate chunya hai. I don't understand ki kis tarah us cheez nu justify karan di koshish kar rahe, but jithe legal challenges di gall hai main Georgia bare vi puchna chahndi, because Georgia de vich unlike Pennsylvania jithe ਉਹਨਾਂ ਦੀ ਲੀਡਰਸ਼ਿਪ ਡੈਮੋਕ੍ਰੈਟਿਕ ਹੈ ਬਟ ਉਹਨਾਂ ਦਾ ਲੈਜਿਸਲੇਚਰ ਰਿਪਬਲਿਕਨ ਹੈਗਾ, ਜੋਰਜੀਆ ਦੇ ਵਿੱਚ ਰਿਪਬਲਿਕਨ ਪਾਰਟੀ ਚਾਹੁੰਦੀ ਹੈ ਕਿ ਉਹਨਾਂ ਦੇ ਸੈਕਟਰੀ ਆਫ ਸਟੇਟ ਨੂੰ ਫਾਇਰ ਕੀਤਾ ਜਾਏ ਜੋ ਕਿ ਇੱਕ ਰਿਪਬਲਿਕਨ ਹੈਗਾ। ਸੋ ਉੱਥੇ ਕਿਸ ਤਰ੍ਹਾਂ ਦਾ ਲੀਗਲ ਚੈਲੰਜ ਇਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਿੱਥੇ ਪਾਰਟੀ ਦੇ ਵਿੱਚ ਹੀ ਵਿਤਕਰਾ ਡਿਵੀਜ਼ਨਸ ਮਤਲਬ ਇੱਕ ਦੂਜੇ ਨਾਲ ਸੇਮ ਪੇਜ 'ਤੇ ਨਹੀਂ ਹੈਗੇ ਜੋਰਜੀਆ ਦੀ, ਥੋੜ੍ਹੀ ਜਿਹੀ ਅਗਰ ਤੁਸੀਂ ਸਾਨੂੰ ਲੀਗਲ ਤੌਰ 'ਤੇ ਦੱਸ ਸਕਦੇ ਹੋ ਕੀ ਹੋ ਰਿਹਾ? ਅਸ਼ਮਿਤਾ ਜੀ, ਜਿਹੜਾ ਲੀਗਲ ਚੈਨਲ ਹੈ ਅਮਰੀਕਾ ਦੇ ਵਿੱਚ, ਇੱਥੇ ਕੋਈ ਵੀ ਕਿਸੇ ਦੇ ਕੇਸ ਕਰ ਸਕਦਾ, ਕੇਸ ਕਰਨ ਦੀ ਕੋਈ ਪ੍ਰੋਬਲਮ ਨਹੀਂ। ਪ੍ਰੋਬਲਮ ਹੁੰਦੀ ਆ ਕੇਸ ਦੇ ਵਿੱਚ ਜਿਹੜਾ ਹੈਗਾ ਉਹ ਵਿਨ ਕਰਨ ਦੀ ਜਾਂ ਕੇਸ ਨੂੰ ਜਿੱਤਣ ਦੀ ਜਾਂ ਪ੍ਰਵੇਲ ਕਰਨ ਦੀ। ਇਹਦੇ 'ਚ ਇਹ ਆ ਕਿ ਚੈਲੰਜ ਤਾਂ ਤੁਸੀਂ ਹੁਣ ਪੰਜ ਸਟੇਟਾਂ ਦੇ ਵਿੱਚ ਇਲੈਕਸ਼ਨ ਨੂੰ ਕਿੱਦਾਂ ਚੈਲੰਜ ਕਰ ਸਕਦੇ ਹੋ। ਜਿਵੇਂ ਹੁਣ ਇਹ ਮਿਸਾਲ ਲੈਂਦੇ ਹੈਗੇ ਜਿਹੜਾ ਉਹ ਸੀਗਾ ਕੇਸ ਆਪਣਾ ਗੋਰ ਵਰਸਿਸ ਬੁਸ਼, ਉਹ ਇੱਕ ਸਟੇਟ ਦਾ ਕੇਸ ਸੀਗਾ, ਜਿਹੜਾ ਫਲੋਰਿਡਾ ਦਾ, ਤੇ ਫਲੋਰਿਡਾ ਦੇ ਵਿੱਚ ਵੀ 545 ਵੋਟਾਂ ਦਾ ਫਰਕ ਸੀ ਸਿਰਫ, ਤੇ ਪਹਿਲਾਂ ਜਿਹੜਾ 1000 ਤੋਂ ਉੱਤੇ ਵੋਟਾਂ ਦਾ ਫਰਕ ਸੀ, ਫਿਰ ਰੀਕਾਊਂਟ ਹੋਇਆ, ਉਹ ਘੱਟ ਗਿਆ, ਘੱਟ ਕੇ 800 ਵੋਟਾਂ ਤੇ ਆ ਗਿਆ, ਫਿਰ 545 ਤੇ ਆ ਗਿਆ। ਤੇ ਉਦੋਂ ਫਿਰ ਜਿਹੜਾ ਗੋਰ ਸੀਗੇ ਇਹਨਾਂ ਨੇ ਕੇਸ ਕੀਤਾ ਫਲੋਰਿਡਾ ਸੁਪਰੀਮ ਕੋਰਟ 'ਚ, ਉੱਥੋਂ ਫਿਰ ਹੁੰਦਾ ਉਹ ਮੁੜ ਕੇ US ਸੁਪਰੀਮ ਕੋਰਟ ਨੇ ਆਪਣੇ ਕੋਲ ਲੈ ਲਿਆ, ਤਾਂ ਉਹਨਾਂ ਨੇ ਕਿਹਾ ਵੀ ਚਾਹੇ 545 ਵੋਟਾਂ ਤੋਂ ਜਿੱਤੇ ਆ ਪ੍ਰੈਜੀਡੈਂਟ ਬੁਸ਼ ਤੇ ਉਹ ਜਿਹੜੀ ਜਿੱਤ ਠੀਕ ਆ। ਸੋ ਜੇ 545 ਵੋਟਾਂ ਨਾਲ ਜਿੱਤਿਆ ਬੰਦਾ ਪ੍ਰੈਜੀਡੈਂਟ ਬਣ ਸਕਦਾ ਅਮਰੀਕਾ ਦਾ। ਤੇ ਪੈਨਸਲਵੇਨੀਆ ਦੇ ਵਿੱਚ ਤਾਂ ਇਹਨਾਂ ਦੀ ਹੁਣ ਲੀਡ 45,000 ਤੋਂ ਉੱਪਰ ਹੋ ਗਈ ਆ ਇਸ ਟਾਈਮ ਦੇ ਪ੍ਰੈਜੀਡੈਂਟ ਇਲੈਕਟ ਬਾਈਡਨ ਦੀ। ਜੋਰਜੀਆ ਦੇ ਵਿੱਚ 12,000 ਲੀਡ ਆ ਅੱਜ, ਤੇ ਐਰੀਜ਼ੋਨਾ ਦੇ ਵਿੱਚ ਵੀ 14,000 ਆ ਤਕਰੀਬਨ, ਮਿਸ਼ੀਗਨ ਦੇ ਵਿੱਚ 50,000 ਆ, ਤੇ ਵਿਸਕੌਨਸਨ ਦੇ ਵਿੱਚ 20,000 ਆ। ਸੋ ਇੰਨੀਆਂ ਵੋਟਾਂ ਦੀ ਜਿਹੜੀ ਲੀਡ ਆ ਤੇ ਉਹਨੂੰ ਤੁਸੀਂ ਕਿੱਦਾਂ ਜਿਹੜੀ ਹੈਗੀ ਆ ਉਹ ਤੁਸੀਂ ਕਰ ਸਕਦੇ ਹੋ? ਜਿਵੇਂ 200-400 ਵੋਟਾਂ ਦਾ ਫਰਕ ਤਾਂ ਹੈ ਨਹੀਂ, ਨਾਲੇ ਜਿਹੜੀਆਂ ਵੋਟਾਂ ਗਿਣੀਆਂ ਗਈਆਂ ਨੇ ਇਹ ਬਕਾਇਦਾ ਹਰੇਕ ਵੋਟ ਜਿਹੜੀ ਆ ਉਹ ਕੰਪਿਊਟਰ ਦੇ ਵਿੱਚ ਅਪਲੋਡ ਹੋਈ ਆ, ਬਕਾਇਦਾ ਉੱਥੇ ਅਬਜ਼ਰਵਰ ਸੀਗੇ ਦੋਨਾਂ ਪਾਰਟੀਆਂ ਦੇ। ਤੇ ਇਹ ਇਹਨੂੰ ਤੁਸੀਂ ਮਤਲਬ ਇੱਦਾਂ ਹੁੰਦਾ ਵੀ ਜਿਹੜੀ ਹੈਗੀ ਸਪੈਸੀਫਿਕ ਬੈਲਟਸ ਨੂੰ ਚੈਲੰਜ ਕਰ ਸਕਦੇ ਹੋ। ਜੇ ਫਰਜ਼ ਕਰੋ ਤੁਹਾਡੇ ਕੋਲ 500 ਵੋਟ ਆ ਕੋਈ, ਜਾਂ 400 ਜਾਂ 300 ਵੋਟ ਆ,
ਉਹ ਬੰਦੇ ਐਫੀਡੇਵਿਟ ਦੇਣਗੇ ਜੀ ਵੋਟ ਅਸੀਂ ਤਾਂ ਜਿਹੜੀ ਪ੍ਰੈਜ਼ੀਡੈਂਟ ਟਰੰਪ ਨੂੰ ਪਾਈ ਆ ਤਾਂ ਬਾਈਡਨ ਨੂੰ ਪਤਾ ਨਹੀਂ ਕਿੱਦਾਂ ਪੈ ਗਈ ਤੇ ਫੇਰ ਆ ਕੇ ਉਹ ਚੈਲੰਜ ਹੋ ਸਕਦਾ ਪਰ ਇਹ ਥੋੜੀ ਆ ਵੀ ਜਿੱਥੇ ਹੁਣ 45,000 ਵੋਟ ਪਈ ਆ ਤਾਂ 45,000 ਹੀ ਗਲਤ ਆ ਜੀ ਇਦਾਂ ਨਹੀਂ ਹੋ ਸਕਦਾ ਜੀ ਕਿਉਂਕਿ ਸਟੇਟਸ ਨੇ ਬਕਾਇਦਾ ਜਿਨ੍ਹਾਂ ਨੂੰ ਬੈਲਟਸ ਮੇਲ ਕੀਤੀਆਂ ਨੇ ਉਹ ਵੈਰੀਫਾਈ ਕਰਕੇ ਕੀਤੀਆਂ ਨੇ ਤਾਂ ਬੈਲਟਸ ਵਾਪਸ ਆਉਂਦੀਆਂ ਨੇ ਉਹਨਾਂ ਦੇ ਸਿਗਨੇਚਰ ਵੈਰੀਫਾਈ ਹੋਏ ਆ ਉਸ ਤੋਂ ਬਿਨਾਂ ਉਹ ਮਤਲਬ ਕੋਈ ਵੀ ਜਿਹੜੀ ਹੈਗੀ ਆ ਉਹ ਵੋਟ ਪੋਲ ਨਹੀਂ ਹੁੰਦੀ ਤੇ ਉਹ ਸੇਮ ਪ੍ਰੋਸੀਜਰ ਹੀ ਆ ਜਦੋਂ ਅਸੀਂ ਵੋਟ ਪਾਉਣ ਜਾਂਦੇ ਹਾਂ ਉਦੋਂ ਵੀ ਸਿਗਨੇਚਰ ਵੈਰੀਫਾਈ ਹੁੰਦੇ ਆ ਤੇ ਜਦੋਂ ਆਪਾਂ ਮੇਲ ਕਰਦੇ ਹਾਂ ਉਦੋਂ ਵੀ ਹੁੰਦੇ ਆ ਜੀ ਤੇ ਇਹਦੇ 'ਚ ਕੋਈ ਇਸ ਲੈਵਲ ਦਾ ਫਰੌਡ ਹੈ ਨਹੀਂ ਗਾ ਇਹ ਤਾਂ ਈਵਨ ਜਿਹੜੇ ਮਤਲਬ ਪੈਨਸਲਵੇਨੀਆ ਦੇ ਰਿਪਬਲਿਕਨ ਦੇ ਆਪਣੇ ਸੈਨੇਟਰ ਨੇ ਉਹਨਾਂ ਨੇ ਕਿਹਾ ਵੀ ਫਰੌਡ ਹੈ ਨਹੀਂ ਇੱਥੇ ਇਸ ਲੈਵਲ ਦਾ ਜਿਵੇਂ ਕਹਿ ਰਹੇ ਆ ਜੀ ਤੇ ਜੇ ਹੁਣ ਪੈਨਸਲਵੇਨੀਆ ਸਟੇਟ ਇੱਕ ਹੈਗੀ ਆ ਕਿਉਂਕਿ ਉਹ ਸਟੇਟ ਨੇ ਇਸ ਟਾਈਮ ਤੇ ਜੋ ਬਾਈਡਨ ਨੂੰ ਪ੍ਰੈਜ਼ੀਡੈਂਟ ਇਲੈਕਟ ਬਣਾਇਆ ਕਿਉਂਕਿ ਉਹਦੇ ਜਿਹੜੀਆਂ 20 ਇਲੈਕਟੋਰਲ ਵੋਟਾਂ ਸੀ ਉਹ ਪੈ ਕੇ ਤਾਂ ਉਹ 273 ਹੋ ਗਏ ਫਿਰ 6 ਨਵਾਡਾ ਦੀਆਂ ਪੈ ਗਈਆਂ ਅਜੇ ਐਰੀਜ਼ੋਨਾ ਤੇ ਜਿਹੜੀ ਜਾਰਜੀਆ ਉਹ ਤਾਂ ਗਣੀਆਂ ਵੀ ਨਹੀਂ ਗਈਆਂ ਇਹਨਾਂ ਦੇ ਕਾਲਮ 'ਚ ਉਹ ਤਾਂ ਅਜੇ ਸਟਿਲ ਉਹ ਕਹੀ ਜਾਂਦੇ ਟੂ ਕਲੋਜ਼ ਟੂ ਕਾਲ ਪਰ ਇਹ ਜਿੰਨਾ ਮਰਜ਼ੀ ਇਹ ਕਰ ਲੈਣ ਕਿਉਂਕਿ ਜਿਹੜਾ ਲੀਗਲ ਚੈਲੰਜ ਹੁੰਦੇ ਨੇ ਉਹ ਪ੍ਰਵੇਲ ਕਰਦੇ ਨੇ ਫੈਕਟਸ ਦੀ ਬੇਸ ਤੇ ਉਹਦੇ ਉੱਤੇ ਫੈਕਟ ਚਾਹੀਦੇ ਆ ਇਹ ਨਹੀਂ ਚਾਹੀਦਾ ਵੀ ਜਿਹੜੀ ਵੋਟ ਇਹ ਤਾਂ ਇਹ ਕਹਿ ਰਿਹਾ ਵੀ ਜਿੰਨੀ ਵੀ ਮੇਲ ਇਨ ਵੋਟ ਆਈ ਆ ਉਹਦੇ 'ਚ ਲਾਰਜ ਸਕੇਲ ਤੇ ਫਰੌਡ ਆ ਉਹ ਗਲਤ ਆ ਉਹ ਤਾਂ ਫਿਰ ਜਿਹੜੀ ਇਹਨਾਂ ਨੂੰ ਮੇਲ ਇਨ ਵੋਟ ਪਈ ਆ ਇਹ ਫਿਰ ਇਹ ਕਿਉਂ ਨਹੀਂ ਕਹਿੰਦੇ ਵੀ ਫਲੋਰੀਡਾ ਦੀ ਵੀ ਗਲਤ ਆ ਜਿੱਥੇ ਮੈਂ ਜਿੱਥੇ ਜਿੱਥੇ ਮੈਂ ਓਹਾਇਓ ਜਿੱਤਿਆ ਉਹ ਵੀ ਗਲਤ ਆ ਉਦੋਂ ਬਾਅਦ ਮੈਂ ਮਤਲਬ ਜਿਹੜੀਆਂ ਸਟੇਟਾਂ 'ਚ ਇਹ ਜਿੱਤੇ ਨੇ ਫਿਰ ਤਾਂ ਉਹ ਵੀ ਗਲਤ ਹੋਣੀ ਚਾਹੀਦੀ ਆ ਉੱਥੇ ਕਿਹੜਾ ਜਿਹੜੀ ਹੈਗੀ ਆ ਵੋਟ ਕੋਈ ਜਿਹੜੀ ਹੈਗੀ ਸੋਨੇ ਦੇ ਅੱਖਰਾਂ 'ਚ ਲਿਖ ਕੇ ਆਈ ਆ ਸੋ ਇਸ ਕਰਕੇ ਵੋਟ ਤਾਂ ਵੋਟ ਹੀ ਆ ਸੋ ਇਹ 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 ਜਿਹੜੇ ਜਿਹੜੇ ਇਸ ਕਿਸਮ ਦੇ ਚੈਲੰਜਸ ਹੁੰਦੇ ਨੇ ਅੱਛਾ ਹੁਣ ਰੀਕਾਊਂਟ ਕਹਿੰਦੇ ਹੋਣਾ ਰੀਕਾਊਂਟ ਦੀ ਜਿਹੜੀ ਹਿਸਟਰੀ ਆ ਅਮਰੀਕਾ ਦੇ ਵਿੱਚ ਜਿੱਥੇ ਵੀ ਰੀਕਾਊਂਟ ਹੋਇਆ ਉੱਥੇ 500-400 ਵੋਟਾਂ ਜਾਂ 800 ਵੋਟਾਂ ਤੋਂ ਵੱਧ ਨਹੀਂ ਫਰਕ ਪਿਆ ਕਿਤੇ ਜੀ ਬਹੁਤ ਸਮਾਲ ਪਰਸੈਂਟੇਜ ਹਾਂਜੀ ਹਾਂ ਇਹ ਬੜਾ ਵੱਡਾ ਮਾਰਜਨ ਹੈ ਜਿੱਥੇ ਹੁਣ 20,000 ਦਾ ਮਾਰਜਨ ਹੈ ਈਵਨ ਮੈਂ ਕਹਿੰਦਾ ਜਾਰਜੀਆ 'ਚ 12,000 ਦਾ ਵੀ ਮਾਰਜਨ ਹੈ ਉਹਨੂੰ ਰੀਕਾਊਂਟ ਕੀ ਕਰ ਲੂਗਾ ਉੱਥੇ ਰੀਕਾਊਂਟ ਜਿਹੜਾ ਉਹ 500-400 ਵੋਟ ਜਾਂ 1,000 ਵੋਟ ਤੋਂ ਵੱਧ ਫਰਕ ਪੈ ਹੀ ਨਹੀਂ ਸਕਦਾ ਕਿਉਂਕਿ ਬੜੇ ਧਿਆਨ ਨਾਲ ਵੋਟਾਂ ਗਿਣੀਆਂ ਜਾਂਦੀਆਂ ਨੇ ਐਤਕੀ ਸਗੋਂ ਸਟੇਟਸ ਨੇ ਜ਼ਿਆਦਾ ਧਿਆਨ ਨਾਲ ਗਿਣੀਆਂ ਉਹਨਾਂ ਨੂੰ ਪਤਾ ਸੀਗਾ ਕਿ ਇਹਦੇ ਤੇ ਲੀਗਲ ਜਿਹੜੇ ਚੈਲੰਜਸ ਹੋਣੇ ਆ ਸੋ ਇਹਦੇ ਤੇ ਇਹ ਆਪਣੀ ਕੋਸ਼ਿਸ਼ ਤਾਂ ਕਰਨਗੇ ਰਾਈਟ ਇਹਨਾਂ ਨੂੰ ਕਰਨ ਦਾ ਦੇਖੋ ਹਰੇਕ ਬੰਦੇ ਨੂੰ ਰਾਈਟ ਹੈ ਇੱਥੇ ਅਮਰੀਕਾ ਦੇ ਵਿੱਚ ਵੀ ਮਤਲਬ ਕੋਰਟ ਜਾਣ ਦਾ ਜਾਂ ਆਪਣੇ ਜਿਹੜੇ ਹੱਕ ਉਹ ਕਰਨ ਦਾ ਪ੍ਰੋਟੈਕਟ ਉਹ ਇਹ ਕਰ ਸਕਦੇ ਆ ਤੇ ਲੇਕਿਨ ਉਹਦੇ ਚ ਕਾਮਯਾਬ ਕਿੰਨੇ ਹੁੰਦੇ ਉਹ ਚ ਮੈਨੂੰ ਲੱਗਦਾ ਨਹੀਂ ਇਹਨਾਂ ਨੂੰ ਕੋਈ ਖਾਸ ਕਾਮਯਾਬੀ ਮਿਲਦੀ ਜੀ ਜਸਪ੍ਰੀਤ ਜੀ ਬਾਕੀ ਟਾਈਮ ਦੱਸੇਗਾ ਇੱਕ ਹੋਰ ਲੀਗਲ ਸਾਈਡ ਤੇ ਮੈਂ ਤੁਹਾਡਾ ਖਿਆਲ ਪੁੱਛਣਾ ਚਾਹੁੰਦੀ ਹਾਂ ਕੁਝ ਮੀਡੀਆ ਆਊਟਲੈਟਸ ਦਾ ਇਹ ਵੀ ਕਹਿਣਾ ਹੈ ਦੈਟ ਪ੍ਰੈਜ਼ੀਡੈਂਟ ਟਰੰਪ ਬਹੁਤ ਹੀ ਵੱਡੇ ਲੈਵਲ ਤੇ ਇਸ ਵੇਲੇ ਇਸ ਇਲੈਕਸ਼ਨ ਨੂੰ ਚੈਲੰਜ ਕਰ ਰਹੇ ਹੈ ਬਿਕੋਜ਼ ਅਗਰ ਉਹ ਅਫੀਸ਼ਲੀ ਪ੍ਰੈਜ਼ੀਡੈਂਟ ਨਹੀਂ ਰਹਿੰਦੇ ਦੈਨ ਉਹਨਾਂ ਦੇ ਖਿਲਾਫ ਜੋ ਵੱਖ ਵੱਖ ਕ੍ਰਿਮੀਨਲ ਇਨਵੈਸਟੀਗੇਸ਼ਨਸ ਇਸ ਵੇਲੇ ਚੱਲ ਰਹੀਆਂ ਉਹ ਸਾਰੀ ਲਾਗੂ ਹੋਣਗੀ ਬਿਕੋਜ਼ ਉਹਨਾਂ ਦੇ ਕੋਲ ਉਹ ਪ੍ਰੈਜ਼ੀਡੈਂਸ਼ੀਅਲ ਇਮਿਊਨਿਟੀ ਨਹੀਂ ਰਹੂਗੀ ਇਸ ਚੀਜ਼ ਬਾਰੇ ਆਪਾਂ ਪਹਿਲੇ ਵੀ ਗੱਲ ਕੀਤੀ ਹੈ ਬਟ ਮੈਂ ਇੱਕ ਵਾਰੀ ਫਿਰ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਯੂ ਨੋ ਅਗਰ ਜਨਵਰੀ 20 ਨੂੰ ਪ੍ਰੈਜ਼ੀਡੈਂਟ ਟਰੰਪ ਅਫੀਸ਼ਲੀ ਪ੍ਰੈਜ਼ੀਡੈਂਟ ਨਹੀਂ ਰਹਿੰਦੇ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੇ ਪੋਟੈਂਸ਼ੀਅਲ ਕ੍ਰਿਮੀਨਲ ਚਾਰਜਸ ਕ੍ਰਿਮੀਨਲ ਇਨਵੈਸਟੀਗੇਸ਼ਨਸ ਨੂੰ ਝੇਲਣਾ ਪੈ ਸਕਦਾ ਹੈ ਦੇਖੋ ਜਦੋਂ ਹੁਣ ਉਹ ਪ੍ਰੈਜ਼ੀਡੈਂਟ ਨਹੀਂ ਰਹਿਣਗੇ ਫਿਰ ਤਾਂ ਉਹ ਆਮ ਸਿਟੀਜ਼ਨ ਬਣ ਜਾਣਗੇ ਜਿਸ ਤਰ੍ਹਾਂ ਆਪਾਂ ਸਾਰੇ ਹੀ ਆ ਤੇ ਉਹਦੇ ਵਿੱਚ ਫਿਰ ਇਹ ਆ ਕਿ ਉਹ ਮਤਲਬ ਕੋਈ ਵੀ ਜਿਹੜਾ ਕ੍ਰਿਮੀਨਲ ਕੇਸ ਆ ਜਿੱਥੇ ਬਣਦਾ ਉੱਥੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਜਿਹੜੀ ਕਾਰਵਾਈ ਆ ਉਹ ਕੀਤੀ ਜਾ ਸਕਦੀ ਆ ਉਹ ਉਹ ਕੋਈ ਵੀ ਜਿਹੜੀ ਮਤਲਬ ਸੰਸਥਾ ਹੈਗੀ ਜਿਵੇਂ ਹੁਣ ਜਿਹੜੇ ਨਿਊਯਾਰਕ ਦਾ ਅਟਾਰਨੀ ਜਨਰਲ ਆ ਉਹਨੇ ਸ਼ੁਰੂ ਕੀਤਾ ਹੋਇਆ ਜਾਂ ਕਈ ਥਾਵਾਂ ਤੇ ਜਾਂ ਕਈਆਂ ਲੇਡੀਜ਼ ਨੇ ਮਤਲਬ ਕੇਸ ਕੀਤੇ ਨੇ ਸਿਵਲ ਕੇਸ ਵੀ ਕੀਤੇ ਹੋਏ ਆ ਤੇ ਉਹ ਹੁਣ ਡਿਪੈਂਡ ਕਰੂਗਾ ਵੀ ਉਹਨਾਂ 'ਚ ਕੋਈ ਬੇਸਿਸ ਵੀ ਹੈਗਾ ਕੋਈ ਕਈ ਕੇਸ ਆ ਜਿਹੜੇ ਸਿਟਿੰਗ ਹੁੰਦੇ ਨੇ ਪ੍ਰੈਜ਼ੀਡੈਂਟ ਜਾਂ ਲੀਡਰ ਉਹਨਾਂ ਦੇ ਖਿਲਾਫ ਉਦਾਂ ਵੀ ਕਰ ਦਿੰਦੇ ਆ ਬੰਦੇ ਵੀ ਇਹਨਾਂ ਦੇ ਵਿੱਚ ਜ਼ਿਆਦਾ ਬੇਸਿਸ ਨਹੀਂ ਹੁੰਦਾ ਲੇਕਿਨ ਉਹਨਾਂ ਨੂੰ ਜਿਹਨੂੰ ਕਹਿ ਲਓ ਵੀ ਹਰਾਸ ਕਰਨ ਲਈ ਜਾਂ ਤੰਗ ਕਰਨ ਲਈ ਪਰ ਜਦੋਂ ਹਟ ਜਾਂਦੇ ਆ ਤਾਂ ਫਿਰ ਕਿੰਨਾ ਕੁ ਟਰੱਸਟ ਰਹਿ ਜਾਂਦਾ ਉਹਨਾਂ ਨੂੰ ਪ੍ਰੋਸੀਕਿਊਟ ਕਰਨ ਦੇ ਵਿੱਚ ਇਹ ਵੀ ਇੱਕ ਆਪਣੇ ਆਪ ਸਵਾਲ ਆ ਕਿਉਂਕਿ ਕਈ ਵਾਰੀ ਜਦੋਂ ਲੀਡਰ ਹਟ ਜਾਂਦਾ ਉਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਪ੍ਰੋਸੀਕਿਊਟ ਕਰਨ ਵਾਲਾ ਹੁੰਦਾ ਜਾਂ ਕੇਸ ਕਰਨ ਵਾਲਾ ਹੁੰਦਾ ਉਹਦਾ ਵੀ ਟਰੱਸਟ ਬਹੁਤ ਘੱਟ ਜਾਂਦਾ ਸੋ ਹੋ ਸਕਦਾ ਵੀ ਇਹ ਜਿਹੜੇ ਚੈਲੰਜਸ ਜਿਹੜੇ ਲੱਗਦਾ ਵੀ ਹੋਣਗੇ ਉਹ ਨਾ ਹੋਣ ਇਹਨਾਂ ਦੇ ਹਟਣ ਤੋਂ ਬਾਅਦ ਉਨੀ ਦੇਰੀ ਹੈ ਜਿੰਨੀ ਦੇਰ ਹੈਗੇ ਆ ਤੇ ਕੁਛ ਇਹ ਹੁੰਦਾ ਵੀ ਜਿਹੜੀ ਨਵੀਂ ਐਡਮਿਨਿਸਟ੍ਰੇਸ਼ਨ ਆਉਂਦੀ ਆ ਕੋਈ ਵੀ ਉਹ ਵੀ ਕਈ ਵਾਰੀ ਸੋਚ ਲੈਂਦੀ ਆ ਵੀ ਚਲੋ ਉਹ ਗੱਲ ਗਈ ਅਸੀਂ ਹੁਣ ਅੱਗੇ ਜਿਹੜਾ ਹੈਗਾ ਹੋਰ ਕੰਮ ਕਰਨੇ ਜੇ ਉਹਨਾਂ ਨੂੰ ਹੀ ਸਾਰਾ ਧਿਆਨ ਲਾਈ ਜਾਈਏ ਤਾਂ ਲੋਕੀ ਵੀ ਕਈ ਵਾਰੀ ਫਿਰ ਜਿਹੜੇ ਖਿਲਾਫ ਹੋ ਜਾਂਦੇ ਆ ਵੀ ਤੁਸੀਂ ਜਿਹੜਾ ਆਪਣਾ ਏਜੰਡਾ ਉਹਨੂੰ ਪਰਸਿਊ ਕਰੋ ਜੀ ਸੋ ਇਹਦੇ 'ਚ ਹੁਣ ਪਤਾ ਲੱਗੂਗਾ ਜਦੋਂ ਇਹ ਹਟ ਜਾਣਗੇ ਉਸ ਤੋਂ ਬਾਅਦ ਪਰ ਜੇ ਕੋਈ ਸੋਲਿਡ ਕੇਸ ਹੈਗਾ ਚਾਹੇ ਕ੍ਰਿਮੀਨਲ ਚਾਹੇ ਸਿਵਲ ਆ ਜਿਹਦੇ ਵਿੱਚ ਕੋਈ ਬੇਸ ਹੈਗਾ ਮਤਲਬ ਵੀ ਕੋਈ ਵਜ੍ਹਾ ਬਣਦੀ ਆ ਉਹ ਤਾਂ ਕੀਤਾ ਜਾ ਸਕਦਾ ਲੇਕਿਨ ਜਿਹੜੇ ਕਈ ਕੇਸ ਉਦਾਂ ਹੀ ਹੋਏ ਆ ਉਹ ਵੀ ਇਹਨਾਂ ਦੇ ਇਸ ਕਰਕੇ ਵੀ ਪ੍ਰੈਜ਼ੀਡੈਂਟ ਸੀਗੇ ਉਹਨਾਂ ਕੇਸਾਂ ਨੂੰ ਮੇਰਾ ਨਹੀਂ ਖਿਆਲ ਵੀ ਇਹਨਾਂ ਦੇ ਹਟਣ ਤੋਂ ਬਾਅਦ
ਕੋਈ जी ਉਹ ਚ ਕੋਈ ਜ਼ਿਆਦਾ ਪਰਸਿਊ ਕਰੇਗਾ। बट एक बारी वो प्रेसिडेंट नहीं रहेंगे उस तो बाद मतलब उन्हां दा डिपार्टमेंट ऑफ जस्टिस या जिस तरह इस वेले अटर्नी जनरल विलियम बार प्रेसिडेंट ट्रंप दी काफ़ी हक दी गल रखते हैं भावें वो इस तरह दे जिस तरह तुसी कह रहे सी सैक्शुअल हरैसमेंट दे केसिस होन। विलियम बार ने पहले भी स्टेटमेंट दी है दैट डिपार्टमेंट ऑफ जस्टिस प्रेसिडेंट ट्रंप नू इस लीगल बैटल विच सपोर्ट करूगा। बट ईवन टुडे हुन भी उन्होंने कहा है कि अटर्नी जनरल बार ने कि मैं नेशन वाइड प्रोसीक्यूटर्स नू चाहता है कि वो इस इलेक्शन दे विच फ्रॉड लई केसिस लड़न जिथे उन्होंने शायद सबूत ना भी दिसे इमीडिएटली इन उन केसिस ਨੂੰ ਅੱਗੇ ਵਧਾਉਣ। ਸੋ ਇਸ ਤਰ੍ਹਾਂ ਦਾ ਕੋਈ ਸੰਬੰਧ ਤਾਂ ਨਹੀਂ ਰਹੂਗਾ ਪ੍ਰੈਜ਼ੀਡੈਂਟ ਟਰੰਪ ਫਾਰਮਰ ਪ੍ਰੈਜ਼ੀਡੈਂਟ ਟਰੰਪ ਦਾ ਤੇ ਡਿਪਾਰਟਮੈਂਟ ਆਫ ਜਸਟਿਸ ਦਾ ਜਿਸ ਤਰ੍ਹਾਂ ਇਸ ਵੇਲੇ ਸਾਨੂੰ ਵੇਖਣ ਨੂੰ ਮਿਲ ਰਿਹਾ ਹੈ? ਨਹੀਂ ਇਸ ਤਰ੍ਹਾਂ ਬਿਲਕੁਲ ਨਹੀਂ ਰਹੂਗਾ ਕਿਉਂਕਿ ਜਦੋਂ ਨਵੀਂ ਐਡਮਿਨਿਸਟ੍ਰੇਸ਼ਨ ਆਉਂਦੀ ਆ ਤਾਂ ਉਹਦੇ ਚ ਨਵਾਂ ਅਟਾਰਨੀ ਜਨਰਲ ਹੋਊਗਾ, ਨਵਾਂ ਜਿਹੜੀ ਜਿਹੜੇ ਹੋਰ ਜਿਹੜੇ ਇੰਪੋਰਟੈਂਟ ਜਿਹੜੇ ਆਫੀਸਰਸ ਨੇ ਜਿਵੇਂ ਪੋਸਟ ਹੁੰਦੀ ਹੈ ਕਿ ਡੈਪਟੀ ਅਟਾਰਨੀ ਜਨਰਲ ਦੀ ਉਹ ਵੀ ਨਵੇਂ ਹੋਣਗੇ ਤੇ ਉਸ ਤੋਂ ਇਲਾਵਾ ਜਿਹੜੇ ਹੋਮਲੈਂਡ ਸਿਕਿਉਰਿਟੀ ਦਾ ਸੈਕਟਰੀ ਉਹ ਵੀ ਨਵੇਂ ਤੇ ਮਤਲਬ ਸਾਰੀ ਐਡਮਿਨਿਸਟ੍ਰੇਸ਼ਨ ਚੇਂਜ ਹੋ ਜਾਂਦੀ ਆ, ਸਾਰੇ ਜਿਹੜੇ ਡਿਪਾਰਟਮੈਂਟਾਂ ਦੇ ਜਿਹੜੇ ਮਤਲਬ ਸੈਕਟਰੀਜ਼ ਨੇ ਜਾਂ ਡੈਪਟੀ ਜੀ ਸੈਕਟਰੀਜ਼ ਨੇ ਆਲਮੋਸਟ ਨਵੇਂ ਹੁੰਦੇ ਆ ਤੇ ਉਹਨਾਂ ਨੇ ਆਪਣੇ ਹਿਸਾਬ ਨਾਲ ਕਰਨਾ। ਈਵਨ ਜਿਹੜੇ ਯੂਐਸ ਅਟਾਰਨੀਜ਼ ਹੁੰਦੇ ਨੇ ਉਹ ਵੀ ਨਵੇਂ ਹੋਣਗੇ, ਜਿਹੜੇ ਅੱਡ ਅੱਡ ਜਿਹੜੇ ਹੈਗੇ ਆ ਡਿਸਟ੍ਰਿਕਟ ਜਿਹੜੀਆਂ ਕੋਰਟਸ ਨੇ ਉਹਨਾਂ ਦੇ ਵਿੱਚ। ਸੋ ਇਸ ਕਰਕੇ ਉਹਦੇ ਨਾਲ ਇਹਨਾਂ ਦਾ ਇਨਫਲੂਐਂਸ ਦੀ ਕੋਈ ਗੱਲ ਨਹੀਂ ਹੈਗੀ, ਉਹ ਤਾਂ ਉਹਨਾਂ ਨੇ ਤਾਂ ਆਪਣੇ ਹਿਸਾਬ ਨਾਲ ਦੇਖਣਾ। ਜਿੱਥੇ ਵੀ ਕੋਈ ਜਿਹੜੀ ਗੱਲ ਕੋਈ ਮਤਲਬ ਇਨਸਾਫ ਚਾਹੀਦਾ ਕਿਸੇ ਨੂੰ ਜਾਂ ਪੜਦੀ ਆ ਕੋਈ ਲੀਗਲ ਕਾਰਵਾਈ ਉਹ ਕਰਨਗੇ। ਬਾਕੀ ਇਹ ਤਾਂ ਜਿਹੜੇ ਇਹਨਾਂ ਦੇ ਜਿਹੜੇ ਆਫੀਸਰਸ ਨੇ ਜਿਵੇਂ ਹੁਣ ਅਟਾਰਨੀ ਜਨਰਲ ਬਾਹਰ ਨੇ ਉਹ ਤਾਂ ਉਨੀ ਦੇਰ ਨੇ ਜਿੰਨੀ ਦੇਰ ਟਰੰਪ ਨੇ, ਜਦੋਂ ਟਰੰਪ ਹੀ ਪ੍ਰੈਜ਼ੀਡੈਂਟ ਆ ਰਹੇ 20 ਜਨਵਰੀ ਤੋਂ ਬਾਅਦ ਤਾਂ ਜਿਹੜੇ ਬਾਕੀ ਦੇ ਉਹਨਾਂ ਨੇ ਵੀ ਨਹੀਂ ਰਹਿਣਾ, ਉਦੋਂ ਸਾਰੀ ਐਡਮਿਨਿਸਟ੍ਰੇਸ਼ਨ ਹੀ ਚੇਂਜ ਹੋ ਜਾਂਦੀ ਹੈ। ਇਹ ਤਾਂ ਮੇਰਾ ਖਿਆਲ ਜਿਹੜਾ ਜ਼ਿਆਦਾ ਰੌਲਾ ਜਦੋਂ ਸਟੇਟਾਂ ਨੇ ਸਰਟੀਫਾਈ ਕਰਤੀ ਇਲੈਕਸ਼ਨ ਉਹਨਾਂ ਨੂੰ ਮੇਰਾ ਖਿਆਲ ਹੋਰ 15-20 ਦਿਨ ਦੇ ਵਿੱਚ ਸਟੇਟਾਂ ਨੂੰ ਸਰਟੀਫਾਈ ਕਰਨੀ ਪੈਣੀ ਆ ਕਿਉਂਕਿ ਦਸੰਬਰ ਦੇ ਸੈਕੰਡ ਵੀਕ ਦੇ ਵਿੱਚ ਜਿਹੜੇ ਇਲੈਕਟੋਰਲ ਕਾਲਜ ਦੇ ਬੰਦੇ ਜਿੱਥੇ ਉਹਨਾਂ ਦੀ ਮੀਟਿੰਗ ਹੁੰਦੀ ਆ, ਅੱਛਾ ਜੀ, ਜਿੱਥੇ ਉਹ ਜਿਹੜਾ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਕਰਦੇ ਆ ਉਹ ਹਰੇਕ ਸਟੇਟ ਕੈਪੀਟਲ 'ਚ ਹੁੰਦੀ ਆ। ਜਿਵੇਂ ਹੁਣ ਜਿਹੜੇ ਕੈਲੀਫੋਰਨੀਆ ਦੇ ਫਾਈਲ ਗਰੁੱਪ 55 ਜਿੱਤੇ ਆ ਬਾਈਡਨ ਨੂੰ ਮਿਲੇ ਆ, ਉਹਨਾਂ ਦੀ ਮੀਟਿੰਗ ਜਿਹੜੇ ਹੈਗਾ ਉਹ ਕੈਲੀਫੋਰਨੀਆ ਸੈਕਰਾਮੈਂਟ ਹੋਏਗੀ, ਜਿਹੜੇ ਜਿੱਤੇ ਆ ਨਿਊਯਾਰਕ ਉਹਨਾਂ ਦੀ ਆਲਬਨੀ ਹੋਏਗੀ, ਇਦਾਂ ਹਰੇਕ ਸਟੇਟ ਕੈਪੀਟਲ 'ਚ ਹੁੰਦੀ ਆ। ਤੇ ਉਹ ਫਿਰ ਜਿਹੜੇ ਰਿਜ਼ਲਟ ਨੇ ਉਹ ਵੋਟ ਪਾਉਂਦੇ ਜਿਹਨੂੰ ਵੀ ਪਾਉਣੀ, ਜਿਹੜੇ ਬਾਈਡਨ ਦੇ ਬਾਈਡਨ ਨੂੰ ਪਾਉਣਗੇ, ਟਰੰਪ ਦੇ ਟਰੰਪ ਨੂੰ ਪਾਉਣਗੇ, ਤੇ ਉਹ ਸਾਰਾ ਸਾਰਾ ਜਿਹੜਾ ਉਹਨਾਂ ਦਾ ਰੈਕਰਡ ਹੁੰਦਾ ਉਹ ਹਾਊਸ ਦੇ ਸਪੀਕਰ ਕੋਲ ਚਲਾ ਜਾਂਦਾ ਜੀ। ਤੇ ਉਹ ਉਹਨਾਂ ਦੀ ਮੀਟਿੰਗ ਤੋਂ ਪਹਿਲਾਂ ਸਟੇਟਸ ਨੂੰ ਬਗੈਰ ਸਰਟੀਫਾਈ ਕਰਨਾ ਪੈਂਦਾ ਵੀ ਕਿਹੜੀ ਸਟੇਟ ਚੋਂ ਕਿਹਦੇ ਇਲੈਕਟਰ ਜਿੱਤੇ ਆ ਜੀ। ਸੋ ਉਹ ਜਿਹੜਾ ਦਸੰਬਰ ਦੇ ਫਸਟ ਵੀਕ ਤੱਕ ਉਹਨਾਂ ਨੂੰ ਕਰਨਾ ਪੈਣਾ ਜੀ। ਸੋ ਉਹ ਜਦੋਂ ਸਟੇਟਸ ਨੇ ਕਰਤਾ, ਅਨਲੈਸ ਕਿ ਕਿਸੇ ਥਾਂ ਤੇ ਕੋਈ ਲਾਅ ਸੂਟ ਆ ਕੋਈ ਕੋਰਟ ਸਟੇ ਕਰ ਦੇਵੇ, ਪਰ ਮੇਰਾ ਨਹੀਂ ਖਿਆਲ ਹੋ ਕਿ ਵਿਦਆਊਟ ਐਨੀ ਸਪੈਸੀਫਿਕ ਐਲੀਗੇਸ਼ਨ ਦੇ ਕੋਰਟਸ ਜਿਹੜੀਆਂ ਹੈਗੀਆਂ ਇਹਨਾਂ ਨੇ ਹੁਣ ਕੋਸ਼ਿਸ਼ ਦੇਖੋ ਪੈਨਸਿਲਵੇਨੀਆ ਚ ਕੀਤੀ, ਸੁਪਰੀਮ ਕੋਰਟ ਚ ਕੇਸ ਕੀਤਾ ਲਾਸਟ ਵੀਕ ਜੀ ਕਾਊਂਟਿੰਗ ਬੰਦ ਕਰੋ, ਸੁਪਰੀਮ ਕੋਰਟ ਨੇ ਕਾਊਂਟਿੰਗ ਬੰਦ ਨਹੀਂ ਕੀਤੀ, ਉਹਨਾਂ ਨੇ ਸਿਰਫ ਇਹ ਕਿਹਾ ਵੀ ਜਿਹੜੀਆਂ ਵੋਟਾਂ 2 ਨਵੰਬਰ ਤੋਂ ਬਾਅਦ ਆਈਆਂ, ਜਿਹੜੀਆਂ ਵੋਟਾਂ 2 ਤੋਂ ਬਾਅਦ ਮਿਲੀਆਂ ਜਿਵੇਂ 3 ਨੂੰ ਮਿਲੀਆਂ 4 ਨੂੰ ਜਾਂ 5 ਨੂੰ ਮਿਲੀਆਂ ਵੀ ਉਹਨਾਂ ਨੂੰ ਤੁਸੀਂ ਜਿਹੜਾ ਸੈਪਰੇਟ ਕਰਾਓ ਵੀ ਸੈਪਰੇਟ ਰੱਖੇ। ਤੇ ਜਿਹੜੇ ਉਹ ਸਟੇਟਾਂ ਨੇ ਸੈਪਰੇਟ ਕਰਤੀਆਂ, ਪਰ ਜਿਹੜੀ ਇਹਨਾਂ ਦੀ ਵੋਟ ਜਿਹੜੀ ਲੀਡ ਹੋ ਗਈ ਸੀ ਜਾਂ ਜਿੱਤ ਗਏ ਸੀਗੇ ਬਾਈਡਨ ਪੈਨਸਿਲਵੇਨੀਆ ਤੋਂ, ਉਹ ਤਾਂ ਜਿਹੜੀ ਵੋਟ 2 ਤੋਂ ਪਹਿਲਾਂ ਦੀ ਆ ਉਸੇ ਦੀ ਜਿੱਤ ਗਏ ਸੀ, ਬਾਅਦ ਦੀ ਵੋਟ ਦੀ ਤਾਂ ਲੋੜ ਹੀ ਨਹੀਂ ਪਈ ਇਹਨਾਂ ਨੂੰ ਜੀ। ਸੋ ਇਸ ਕਰਕੇ ਹੁਣ ਤੱਕ ਇਹਨਾਂ ਦੀ ਲੀਡ ਜਿਹੜੀ ਅੱਜ ਤੱਕ ਵੀ ਕਾਊਂਟਿੰਗ ਹੋ ਰਹੀ ਆ 45,000 ਦੇ ਲਗਭਗ ਹੋ ਗਈ ਆ। ਤੇ ਇਹ ਜਿਹੜੀ ਮਤਲਬ ਜਾਂ ਤਾਂ ਸਪੈਸੀਫਿਕ ਇਨਸਟਾਂਸਿਸ ਹੋਣ ਨਾ ਵੀ ਆਹ ਫਲਾਣੀ ਫਲਾਣੀ ਵੋਟ ਜਿਹੜੀ ਆਹ ਤਰੀਕ ਨੂੰ ਪਈ ਆ ਜਾਂ ਫਲਾਣੇ ਏਰੀਏ 'ਚ ਆਈ ਆ ਜਾਂ ਆਹ ਬੰਦਿਆਂ ਨੇ ਪਾਈ ਆ ਉਹ ਗਲਤ ਆ, ਤੇ ਉਹ ਬੰਦੇ ਕਹਿਣ ਸਾਡੀ ਵੋਟ ਗਲਤ ਆ, ਇਹਨਾਂ ਦੇ ਕਹਿਣ ਦਾ ਕੀ ਹੁੰਦਾ? ਜੀ ਜੇ ਇੱਕ ਬੰਦਾ ਕਹਿੰਦੇ ਮੈਂ ਠੀਕ ਪਾਈ ਆ ਜੀ ਤੇ ਤੁਸੀਂ ਕਹਿ ਦੋ ਵੀ ਹੁਣ ਤੁਸੀਂ ਕਹਿ ਦੋ ਮੇਰੀ ਵੋਟ ਗਲਤ ਆ ਵੀ ਮੈਂ ਵੋਟ ਜਿਹੜੀ ਪਾਈ ਆ ਉਹ ਠੀਕ ਨਹੀਂ ਪਾਈ, ਜਦੋਂ ਮੈਂ ਕਹਿ ਰਿਹਾ ਮੈਂ ਠੀਕ ਪਾਈ ਆ ਤੁਸੀਂ ਕੀ ਜੀ ਜੇ ਮੈਂ ਕਹਾਂ ਮੇਰੀ ਗਲਤ ਪਈ ਆ ਵੋਟ ਫੇਰ ਆ ਜੀ, ਜਦੋਂ ਬੰਦਾ ਐਗਜ਼ਿਸਟ ਨਾ ਕਰਦਾ ਹੋਵੇ ਉਹ ਬੰਦਾ ਹੋਵੇ ਹੀ ਨਾ ਇੱਥੇ, ਉਹ ਕੋ ਵੀ ਇਹ ਤਾਂ ਬੰਦਾ ਇੰਡੀਆ 'ਚ ਬੈਠਾ ਵੋਟ ਕਿਦਾਂ ਲੱਗੀ ਹੈ, ਠੀਕ ਹੈ ਨਾ? ਉਹ ਆ, ਪਰ ਜੇ ਉਹ ਬੰਦਾ ਕਹਿ ਰਿਹਾ ਮੈਂ ਪਾਈ ਆ ਉਹਨੂੰ ਤੁਸੀਂ ਕਿਦਾਂ ਚੈਲੰਜ ਕਰ ਸਕਦੇ? ਹਰੇਕ ਵੋਟ ਨੂੰ ਚੈਲੰਜ ਨਹੀਂ ਕਰ ਸਕਦੇ ਜੀ, ਉਹਦੇ ਵਾਸਤੇ ਬਕਾਇਦਾ ਜਿਹੜੀ ਹੈਗੀ ਸਪੈਸੀਫਿਕ ਚਾਹੀਦਾ, ਅਦਰਵਾਈਜ਼ ਇਹ ਤਾਂ ਇੱਕ ਜਿਵੇਂ ਕਹੋ ਆਪਣੀ ਫਿਊਟਾਈਲ ਐਕਸਰਸਾਈਜ਼ ਹੈਗੀ ਆ, ਤੇ ਕੋਸ਼ਿਸ਼ ਕਰਕੇ ਦੇਖ ਲੈਣਗੇ, ਪਰ ਇੰਨੀਆਂ ਵੱਡੇ ਮਾਰਜਨ ਦੀਆਂ ਜਿੱਥੇ ਵੋਟਾਂ ਪਈਆਂ ਉੱਥੇ ਬਣਨਾ ਕੁਝ ਨਹੀਂ, ਕਿ ਥੋੜਾ ਮਾਰਜਨ ਹੋਵੇ 2-4-500 ਵੋਟਾਂ ਦਾ ਫਰਕ ਪੈ ਜਾਂਦਾ, ਇੰਨੇ ਵੱਡੇ ਮਾਰਜਨ ਤੇ ਮੇਰਾ ਨਹੀਂ ਖਿਆਲ ਵੀ ਕੋਈ ਖਾਸ ਫਰਕ ਪਊਗਾ। ਇਹ ਆ ਵੀ ਟਾਈਮ ਜ਼ਰੂਰ ਵੀ 15-20 ਦਿਨ ਮਹੀਨਾ ਟਰੈਕ ਹੋ ਜੂ, ਜਿਵੇਂ ਉਦੋਂ ਵੀ ਦਸੰਬਰ ਤੱਕ ਟਰੈਕ ਹੋਇਆ ਸੀਗਾ ਬੁਸ਼ ਵਰਸਿਸ ਗੋਰ, ਜਿਹੜਾ ਦਸੰਬਰ ਜਾ ਕੇ ਅੱਧ ਦੇ ਵਿੱਚ ਜਾ ਕੇ ਫੈਸਲਾ ਹੋਇਆ, ਇੱਦਾਂ ਹੋ ਜੂਗਾ, ਪਰ ਅਜੇ ਟਾਈਮ ਪਿਆ 20 ਜਨਵਰੀ ਤੱਕ ਕਾਫੀ ਟਾਈਮ ਹੈ, ਉਹ ਤੱਕ ਰਿਜ਼ੋਲਵ ਹੋ ਜੂਗਾ।
जी जसप्रीत जी, एक बार फिर थैंक यू सो मच जी सर नाल जुड़े ते इस वेले जो इन्ना कन्फ्यूजन चल रहा इलेक्शन नूं लैके उहदे बारे थोड़ी जी कलैरिटी सानूं दित्ती कि की कुछ हो सकता है ते की कुछ नहीं हो सकता। एक बार फिर व्यूअर्स नूं मैं दसना चाहुंदी हां, अगर तुसीं ये प्रोग्राम मिस करता इहदा रिपीट तुसीं शाम नूं वेख सकदे हो 9:30 बजे पैसिफिक, 12:30 बजे ईस्टर्न। ऑफकोर्स सोशल मीडिया ते एपीसोड भी अवेलेबल होएगा। जसप्रीत जी दी इनफॉर्मेशन वक् वक् इन्हां दे ऑफिसिज दी लोकेशनज नेशन वाइड, खास करके न्यूयॉर्क कैलिफोर्निया, उन्हां दी भी जानकारी स्क्रीन ते लिखी हुई है। ते जसप्रीत जी, इस तरह तुहाडे नाल अगले हफ्ते मिलांगे। फॉर नाउ हैव अ गुड रेस्ट ऑफ योर वीक, सत श्री अकाल जी। एंड व्यूअर्स मैं दसना चाहनी हां, अगर तुसी साडे नाल कोई क्वेश्चंस कमेंट्स कंसर्न्स इस प्रोग्राम नूं लैके रखना चाहते जरूर सानू भी कॉन्टैक्ट कर सकते हो, info@justbroadcasting.com, ashmita@justbroadcasting.com। हुण मैनूं दिओ इजाजत, सत श्री अकाल।